स्वागत है सारे का जट्टां दे ट्रैक्टर चैनल विच। सब तो पहला अपना चैनल जट्टां दे ट्रैक्टर सबसक्राइब कर लवो ते नाल ही घंटी दे बटन दे टच कर देवो ताकि आने वाली वीडियो का नोटिफिकेशन सब तो पहला तुहाडे तक पहुँचदा रहे। सब तो पहला अपना हैल्पलाइन नंबर करो नोट, नीचे स्क्रीन ते शो हो रहा है। जेकर तुसी कोई भी मशीनरी सेल करनी हुंदी है जिवें ट्रैक्टर ट्राली कार जीप हल तवियां तां उस मशीनरी दीआं चार पंज फोटोआं नाल ही उसकी लोड़ीदी जानकारी जिमें उसका रेट एरिया माडल ते टायर किन्ने पैसे होंदे है ये सारी जानकारी सानू साढ़े इस नंबर पर भेज के अपनी ऐड साढ़े यूट्यूब चैनल पर करवा सकते हो। बिल्कुल फ्री दे विच ऐड की जाती है, कोई कमीशन नहीं अपना। तो एक जे कोई भी मशीनरी दीआं फोटोआं सेंड करता ऐड करवाउण लई तां उसका रेट मार्केट वैल्यू हिसाब नाल ही दस्या करो, उन्ना रेट दस्या करो जिन्नी कि दी मशीनरी होवे। तो एक बहुत ज़्यादा वीरां दी कंप्लेंट आउंदी है ते कमेंट्स आउंदे ने कि रेट ज़्यादा है, आपां किसी भी मशीनरी का रेट फिक्स नहीं दस्या हुंदा। वह मालक वीरां वल्लों दसी हुई एक डिमांड हुंदी है जो मौके ते लैस हो ही जाती है। इस करके जे कोई भी मशीनरी खरीदण दा चाहवान हुंदा है तो मालक वीरां नाल फोन ते गलबात करके मशीनरी का सही रेट पुछ सकदा है। अज अपने कोल सेल विच छे चीज़ां ने जो आपां तुहाडे लई लैके आए हैं। महिंद्रा 575 DI ट्रैक्टर है, महिंद्रा 275 DI ट्रैक्टर है, स्टैंडर्ड बुलट है पुठे गिर वाला, स्वराज 735 ट्रैक्टर है, 16 तवियां है, तो अर्जन 605 DI ट्रैक्टर है। सब तो पहला महिंद्रा 275 DI ट्रैक्टर दिखा रहे हैं आप तुहानू, 2002 मॉडल ट्रैक्टर है। तो ट्रैक्टर का जो एरिया है वह तरन तारन एरिया है जिथे ट्रैक्टर खड़ा है, बाकी कंडीशन वगैरह तुम देख सकते हो। आल ओरिजिनल ट्रैक्टर है, बाडी चासी लिंकां का पेंट सारा नाल दा है, कितों भी दुबारा पेंट नहीं किया गया, साफ सुथरा वधिया रंग पेंट पे है। तो ट्रैक्टर के जो टायर ने 40 पैसे ट्रैक्टर के टायर लगे हुए है, सेम कंडीशन के चारे टायर पे है। बाकी टायर दी फोटो स्क्रीन पर शो भी हो रही ने, तुम देख सकते हो। ट्रैक्टर सिंगल क्लच सिंपल स्टीयरिंग ते सेंटर गियर दे नाल है, बाकी इंजन गियर दा ट्रैक्टर बिल्कुल ओके है। मालक वीरां वल्लों ट्रैक्टर की पूरी फुल गरंटी है, कोई प्रॉब्लम नहीं, कोई कमी पेशी नहीं, ए क्लास कंडीशन दे विच ट्रैक्टर चलता है। ट्रैक्टर लैण समय तुसीं बाह के चला के चैक करके ट्रैक्टर नूं खरीद सकदे हो। तो मालक वीरां ने ट्रैक्टर की जो डिमांड रखी है वह रखी है 1,95,000 रुपए, बाकी मौके ते लैस भी होजूगा। तो नंबर मालक वीरां दा स्क्रीन ते शो हो रहा है, ये नंबर वीरां दा कॉन्टैक्ट नंबर है। जे कोई भी मेरा वीर ये ट्रैक्टर उन्हां तों खरीदना चाहुंदा है तां उह मालक वीरां नाल फोन ते गलबात करके ये ट्रैक्टर उन्हां तों खरीद सकदा है। सारे वीरां नूं एक होर रिक्वेस्ट है, कोई भी मशीनरी खरीदने समय उस मशीनरी के कागज पत्र जरूर चैक करो ता कि किसी मेरे वीर नूं कोई दिक्कत ना आ सके। थैंक यू। हुण गल करते हैं जी स्वराज 735 FE ट्रैक्टर की, 1996 मॉडल ट्रैक्टर है। तो ट्रैक्टर का जो एरिया है वह बरनाला एरिया है जिथे ट्रैक्टर खड़ा है, बाकी कंडीशन वगैरह तुम देख सकते हो। आल ओरिजिनल ट्रैक्टर है, बाडी चासी लिंकां का पेंट सारा नाल दा है, कितों भी दुबारा पेंट नहीं किया गया, साफ सुथरा वधिया ए क्लास कंडीशन रंग पेंट पे है। तो ट्रैक्टर के जो टायर ने 85-90 पैसे ट्रैक्टर के टायर लगे हुए है, सेम कंडीशन के चारे टायर पे है। बाकी टायर दी फोटो स्क्रीन पर शो भी हो रही ने, बिल्कुल न्यू कंडीशन के टायर पे है। ट्रैक्टर सिंगल क्लच सिंपल स्टीयरिंग ते सेंटर गियर दे नाल है, बाकी इंजन गियर का ट्रैक्टर बिल्कुल ओके है। मालक वीरां वल्लों ट्रैक्टर की पूरी फुल गरंटी है, कोई प्रॉब्लम नहीं, कोई कमी पेशी नहीं, कितों कोई लीकिंग नहीं, ए क्लास कंडीशन के ट्रैक्टर खड़ा है, साफ सुथरी कंडीशन पई है। तो ट्रैक्टर का पंजाब दी नंबर है। ट्रैक्टर लैण समय तुसीं बाह के चला के चैक करके ट्रैक्टर नूं खरीद सकते हो। मालक वीरां ने इसकी जो डिमांड रखी है वह रखी है 1,55,000 रुपए, बाकी मौके पर लैस भी होजूगा। तो नंबर मालक वीरां दा स्क्रीन पर शो हो रहा है, ये नंबर वीरां दा कॉन्टैक्ट नंबर ते वट्सएप नंबर है, तुसीं मालक वीरां नाल फोन पर भी गलबात कर सकते हो जां वट्सएप पर मैसेज करके ये ट्रैक्टर उन्हां तों खरीद सकते हो। थैंक यू। हुण गल करते हैं जी तवियां दी, 16 तवियां दिखा रहे हैं आपां तुहानूं। तवियां का जो एरिया है वह रायकोट एरिया है जिथे तवियां खड़िया है, बाकी कंडीशन वगैरह तुम देख सकते हो। साफ सुथरी वधिया ए क्लास कंडीशन के कंडीशन पई है, कोई भी कमी पेशी नहीं, तवियां च कोई डैमेज नहीं, ना ही कितने जंग वगैरह लगी हुई है। तवियां के जो तवे है 80-85 पैसे तवियां के तवे पे है, बाकी फोटो स्क्रीन पर शो भी हो रही ने, तुम देख सकते हो। हैवी लोहे दियां तवियां बनिया हुई, कोई भी टुट भज नहीं।
ਮਾਲਕ ਵੀਰਾਂ ਨੇ ਇਸ ਦੀ ਜੋ ਡਿਮਾਂਡ ਰੱਖੀ ਹੈ ਉਹ ਰੱਖੀ ਹੈ 44,000 ਰੁਪਏ। ਬਾਕੀ ਮੌਕੇ 'ਤੇ ਲੈਸ ਵੀ ਹੋਜੂਗਾ। ਅਤੇ ਨੰਬਰ ਮਾਲਕ ਵੀਰਾਂ ਦਾ ਸਕਰੀਨ 'ਤੇ ਸ਼ੋ ਰਿਹਾ, ਇਹ ਨੰਬਰ ਵੀਰਾਂ ਦਾ ਕੰਟੈਕਟ ਨੰਬਰ ਹੈ। ਜੇ ਕੋਈ ਵੀ ਮੇਰਾ ਵੀਰ ਇਹ ਤਵੀਆਂ ਉਹਨਾਂ ਤੋਂ ਖਰੀਦਣੀਆਂ ਚਾਹੁੰਦਾ ਹੈ ਤਾਂ ਉਹ ਮਾਲਕ ਵੀਰਾਂ ਨਾਲ ਫੋਨ 'ਤੇ ਗੱਲਬਾਤ ਕਰਕੇ ਇਹ ਤਵੀਆਂ ਉਹਨਾਂ ਤੋਂ ਖਰੀਦ ਸਕਦਾ ਹੈ। ਥੈਂਕ ਯੂ। ਹੁਣ ਗੱਲ ਕਰਦੇ ਹਾਂ ਜੀ ਅਰਜਨ 605 DI ਟਰੈਕਟਰ ਦੀ। 2019 ਮਾਡਲ ਟਰੈਕਟਰ ਹੈ ਅਤੇ ਟਰੈਕਟਰ ਦਾ ਜੋ ਏਰੀਆ ਹੈ ਉਹ ਤਰਨ ਤਾਰਨ ਏਰੀਆ ਹੈ ਜਿੱਥੇ ਟਰੈਕਟਰ ਖੜ੍ਹਾ ਹੈ। ਬਾਕੀ ਕੰਡੀਸ਼ਨ ਵਗੈਰਾ ਤੁਸੀਂ ਦੇਖ ਸਕਦੇ ਹੋ, ਫੋਟੋਆਂ ਸਕਰੀਨ 'ਤੇ ਸ਼ੋ ਰਹੀਆਂ ਨੇ। ਆਲ ਓਰੀਜਨਲ ਟਰੈਕਟਰ ਹੈ, ਬਾਡੀ 'ਚ ਅਸੀਂ ਲਿੰਕਾਂ ਦਾ ਪੇਂਟ ਸਾਰਾ ਨਾਲ ਦਾ ਹੈ, ਕਿਤੋਂ ਵੀ ਰੰਗ ਪੇਂਟ ਲਿਆ ਨਹੀਂ ਹੋਇਆ, ਕਿਤੋਂ ਰੰਗ ਪੇਂਟ ਖਰਾਬ ਨਹੀਂ ਹੋਇਆ, ਕੋਈ ਡੈਮੇਜ ਨਹੀਂ, ਸਾਫ਼ ਸੁਥਰਾ ਵਧੀਆ ਸ਼ਾਈਨਿੰਗ ਦੇ ਵਿੱਚ ਰੰਗ ਪੇਂਟ ਪਿਆ ਹੈ। ਬਾਕੀ ਟਰੈਕਟਰ ਦੇ ਸਾਰੇ ਓਰੀਜਨਲ ਪਾਰਟਸ ਲੱਗੇ ਹੋਏ ਨੇ, ਕੋਈ ਵੀ ਪਾਰਟ ਟਰੈਕਟਰ ਦਾ ਚੇਂਜ ਨਹੀਂ ਕੀਤਾ ਗਿਆ। ਟਰੈਕਟਰ ਦੇ ਜੋ ਟਾਇਰ ਨੇ ਉਹ ਵੀ ਟਰੈਕਟਰ ਦੇ ਨਾਲ ਦੇ ਟਾਇਰ ਹੈ, 90-95 ਪੈਸੇ ਟਰੈਕਟਰ ਦੇ ਟਾਇਰ ਪਏ ਹੈ, ਬਿਲਕੁਲ ਓਰੀਜਨਲ ਪੱਕੇ ਟਾਇਰ ਹੈ। ਟਰੈਕਟਰ ਡਬਲ ਕਲੱਚ, ਪਾਵਰ ਬ੍ਰੇਕ, ਪਾਵਰ ਸਟੇਅਰਿੰਗ, ਸੈਂਟਰ ਗੇਅਰ ਅਤੇ ਰਿਵਰਸ ਬੀਟ ਦੇ ਨਾਲ ਹੈ। ਬਾਕੀ ਇੰਜਣ ਗੇਅਰ ਦਾ ਟਰੈਕਟਰ ਬਿਲਕੁਲ ਓਕੇ ਹੈ, ਬਿਲਕੁਲ ਸੀਲਡ ਇੰਜਣ ਗੇਅਰ ਹੈ, ਨਿਊ ਟਰੈਕਟਰ ਹੈ, ਕੋਈ ਵੀ ਕਮੀ ਪੇਸ਼ੀ ਨਹੀਂ। ਸ਼ੋਰੂਮ ਕੰਡੀਸ਼ਨ ਦੇ ਵਿੱਚ ਟਰੈਕਟਰ ਖੜ੍ਹਾ ਹੈ। ਟਰੈਕਟਰ ਲੈਣ ਸਮੇਂ ਤੁਸੀਂ ਬਾਹ ਕੇ ਚਲਾ ਕੇ ਚੈੱਕ ਕਰਕੇ ਟਰੈਕਟਰ ਨੂੰ ਖਰੀਦ ਸਕਦੇ ਹੋ। ਮਾਲਕ ਵੀਰਾਂ ਨੇ ਇਸ ਦੀ ਜੋ ਡਿਮਾਂਡ ਰੱਖੀ ਹੈ ਉਹ ਰੱਖੀ ਹੈ 6,20,000 ਰੁਪਏ। ਬਾਕੀ ਮੌਕੇ 'ਤੇ ਲੈਸ ਵੀ ਹੋਜੂਗਾ। ਅਤੇ ਨੰਬਰ ਮਾਲਕ ਵੀਰਾਂ ਦਾ ਸਕਰੀਨ 'ਤੇ ਸ਼ੋ ਰਿਹਾ, ਇਹ ਨੰਬਰ ਵੀਰਾਂ ਦਾ ਕੰਟੈਕਟ ਨੰਬਰ ਅਤੇ ਵਟਸਐਪ ਨੰਬਰ ਹੈ। ਤੁਸੀਂ ਮਾਲਕ ਵੀਰਾਂ ਨਾਲ ਫੋਨ 'ਤੇ ਵੀ ਗੱਲਬਾਤ ਕਰ ਸਕਦੇ ਹੋ ਜਾਂ ਵਟਸਐਪ 'ਤੇ ਮੈਸੇਜ ਕਰਕੇ ਇਹ ਟਰੈਕਟਰ ਉਹਨਾਂ ਤੋਂ ਖਰੀਦ ਸਕਦੇ ਹੋ। ਥੈਂਕ ਯੂ। ਹੁਣ ਗੱਲ ਕਰਦੇ ਹਾਂ ਜੀ ਰੋਇਲ ਇਨਫੀਲਡ ਸਟੈਂਡਰਡ ਪੁੱਠੇ ਗੇਅਰ ਵਾਲੇ ਬੁਲਟ ਦੀ। 2006 ਮਾਡਲ ਮੋਟਰਸਾਈਕਲ ਹੈ ਅਤੇ ਮੋਟਰਸਾਈਕਲ ਦਾ ਜੋ ਏਰੀਆ ਹੈ ਉਹ ਸਰਸਾ ਏਰੀਆ ਹੈ ਜਿੱਥੇ ਮੋਟਰਸਾਈਕਲ ਖੜ੍ਹਾ ਹੈ। ਅਤੇ ਮੋਟਰਸਾਈਕਲ ਦਾ ਹਰਿਆਣੇ ਦੀ ਨੰਬਰ ਹੈ। ਬਾਕੀ ਕੰਡੀਸ਼ਨ ਵਗੈਰਾ ਤੁਸੀਂ ਦੇਖ ਸਕਦੇ ਹੋ। ਆਲ ਓਰੀਜਨਲ ਮੋਟਰਸਾਈਕਲ ਹੈ, ਏ ਕਲਾਸ ਕੰਡੀਸ਼ਨ ਦੇ ਵਿੱਚ ਮੋਟਰਸਾਈਕਲ ਦਾ ਰੰਗ ਪੇਂਟ ਪਿਆ ਹੈ, ਕਿਤੋਂ ਵੀ ਰੰਗ ਪੇਂਟ ਲਿਆ ਨਹੀਂ ਹੋਇਆ, ਕਿਤੋਂ ਰੰਗ ਪੇਂਟ ਖਰਾਬ ਨਹੀਂ ਹੋਇਆ, ਕੋਈ ਡੈਮੇਜ ਨਹੀਂ। ਅਤੇ ਮੋਟਰਸਾਈਕਲ ਦੇ ਸਾਰੇ ਓਰੀਜਨਲ ਪਾਰਟਸ ਲੱਗੇ ਹੋਏ ਹੈ, ਕੋਈ ਵੀ ਪਾਰਟ ਮੋਟਰਸਾਈਕਲ ਦਾ ਚੇਂਜ ਨਹੀਂ ਕੀਤਾ ਗਿਆ। ਮੋਟਰਸਾਈਕਲ ਦੇ ਜੋ ਟਾਇਰ ਨੇ 90 ਪੈਸੇ ਮੋਟਰਸਾਈਕਲ ਦੇ ਟਾਇਰ ਲੱਗੇ ਹੋਏ ਹੈ, ਸੇਮ ਕੰਡੀਸ਼ਨ ਦੇ ਵਿੱਚ ਦੋਵੇਂ ਟਾਇਰ ਪਏ ਹੈ ਅਤੇ ਦੋਵੇਂ ਟਾਇਰਾਂ 'ਤੇ ਨਾਲ ਦੇ ਰਿਮ ਚੜੇ ਹੋਏ ਹੈ, ਓਰੀਜਨਲ ਬੈਂਡ ਲੱਗਿਆ ਹੋਇਆ ਹੈ। ਇੰਜਣ ਗੇਅਰ ਦਾ ਮੋਟਰਸਾਈਕਲ ਬਿਲਕੁਲ ਓਕੇ ਹੈ, ਮਾਲਕ ਵੀਰਾਂ ਵੱਲੋਂ ਮੋਟਰਸਾਈਕਲ ਦੀ ਪੂਰੀ ਫੁੱਲ ਗਰੰਟੀ ਹੈ, ਕੋਈ ਵੀ ਕਮੀ ਪੇਸ਼ੀ ਨਹੀਂ। ਮੋਟਰਸਾਈਕਲ ਲੈਣ ਸਮੇਂ ਤੁਸੀਂ ਮੋਟਰਸਾਈਕਲ ਨੂੰ ਚਲਾ ਕੇ ਚੈੱਕ ਕਰਕੇ ਟੈਸਟ ਡਰਾਈਵ ਕਰਕੇ ਖਰੀਦ ਸਕਦੇ ਹੋ। ਮਾਲਕ ਵੀਰਾਂ ਨੇ ਇਸ ਦੀ ਜੋ ਡਿਮਾਂਡ ਰੱਖੀ ਹੈ ਉਹ ਰੱਖੀ ਹੈ 95,000 ਰੁਪਏ। ਬਾਕੀ ਮੌਕੇ 'ਤੇ ਲੈਸ ਵੀ ਹੋਜੂਗਾ। ਅਤੇ ਨੰਬਰ ਮਾਲਕ ਵੀਰਾਂ ਦਾ ਸਕਰੀਨ 'ਤੇ ਸ਼ੋ ਰਿਹਾ, ਇਹ ਨੰਬਰ ਵੀਰਾਂ ਦਾ ਕੰਟੈਕਟ ਨੰਬਰ ਅਤੇ ਵਟਸਐਪ ਨੰਬਰ ਹੈ। ਤੁਸੀਂ ਮਾਲਕ ਵੀਰਾਂ ਨਾਲ ਫੋਨ 'ਤੇ ਵੀ ਗੱਲਬਾਤ ਕਰ ਸਕਦੇ ਹੋ ਜਾਂ ਵਟਸਐਪ 'ਤੇ ਮੈਸੇਜ ਕਰਕੇ ਇਹ ਮੋਟਰਸਾਈਕਲ ਉਹਨਾਂ ਤੋਂ ਖਰੀਦ ਸਕਦੇ ਹੋ। ਥੈਂਕ ਯੂ। ਹੁਣ ਗੱਲ ਕਰਦੇ ਹਾਂ ਜੀ ਮਹਿੰਦਰਾ ਸਰਪੰਚ 575 DI ਟਰੈਕਟਰ ਦੀ। 2003 ਮਾਡਲ ਟਰੈਕਟਰ ਹੈ ਅਤੇ ਟਰੈਕਟਰ ਦਾ ਜੋ ਏਰੀਆ ਹੈ ਉਹ ਅਨੰਦਪੁਰ ਸਾਹਿਬ ਏਰੀਆ ਹੈ ਜਿੱਥੇ ਟਰੈਕਟਰ ਖੜ੍ਹਾ ਹੈ। ਬਾਕੀ ਕੰਡੀਸ਼ਨ ਵਗੈਰਾ ਤੁਸੀਂ ਦੇਖ ਸਕਦੇ ਹੋ। ਆਲ ਓਰੀਜਨਲ ਟਰੈਕਟਰ ਹੈ, ਬਾਡੀ 'ਚ ਅਸੀਂ ਲਿੰਕਾਂ ਦਾ ਪੇਂਟ ਸਾਰਾ ਨਾਲ ਦਾ ਹੈ, ਕਿਤੋਂ ਵੀ ਦੁਬਾਰਾ ਪੇਂਟ ਨਹੀਂ ਕੀਤਾ ਗਿਆ, ਸਾਫ਼ ਸੁਥਰਾ ਵਧੀਆ ਸ਼ਾਈਨਿੰਗ ਦੇ ਵਿੱਚ ਰੰਗ ਪੇਂਟ ਪਿਆ ਹੈ। ਅਤੇ ਟਰੈਕਟਰ ਦੇ ਜੋ ਟਾਇਰ ਨੇ 40 ਪੈਸੇ ਟਰੈਕਟਰ ਦੇ ਟਾਇਰ ਲੱਗੇ ਹੋਏ ਹੈ, ਸੇਮ ਕੰਡੀਸ਼ਨ ਦੇ ਵਿੱਚ ਚਾਰੇ ਟਾਇਰ ਪਏ ਹੈ। ਬਾਕੀ ਟਾਇਰਾਂ ਦੀਆਂ ਫੋਟੋਆਂ ਸਕਰੀਨ 'ਤੇ ਸ਼ੋ ਵੀ ਹੋ ਰਹੀਆਂ ਨੇ, ਤੁਸੀਂ ਦੇਖ ਸਕਦੇ ਹੋ। ਟਰੈਕਟਰ ਡਬਲ ਕਲੱਚ, ਸਿੰਪਲ ਸਟੇਅਰਿੰਗ ਅਤੇ ਸੈਂਟਰ ਗੇਅਰ ਦੇ ਨਾਲ ਹੈ। ਬਾਕੀ ਇੰਜਣ ਗੇਅਰ ਦਾ ਟਰੈਕਟਰ ਬਿਲਕੁਲ ਓਕੇ ਹੈ, ਮਾਲਕ ਵੀਰਾਂ ਵੱਲੋਂ ਟਰੈਕਟਰ ਦੀ ਪੂਰੀ ਫੁੱਲ ਗਰੰਟੀ ਹੈ, ਕੋਈ ਪ੍ਰੋਬਲਮ ਨਹੀਂ, ਕੋਈ ਕਮੀ ਪੇਸ਼ੀ ਨਹੀਂ, ਕਿਤੋਂ ਕੋਈ ਲੀਕਿੰਗ ਨਹੀਂ। ਏ ਕਲਾਸ ਕੰਡੀਸ਼ਨ ਦੇ ਵਿੱਚ ਟਰੈਕਟਰ ਚੱਲਦਾ ਹੈ। ਟਰੈਕਟਰ ਲੈਣ ਸਮੇਂ ਤੁਸੀਂ ਬਾਹ ਕੇ ਚਲਾ ਕੇ ਚੈੱਕ ਕਰਕੇ ਟਰੈਕਟਰ ਨੂੰ ਖਰੀਦ ਸਕਦੇ ਹੋ। ਮਾਲਕ ਵੀਰਾਂ ਨੇ ਇਸ ਦੀ ਜੋ ਡਿਮਾਂਡ ਰੱਖੀ ਹੈ ਉਹ ਰੱਖੀ ਹੈ 2,55,000 ਰੁਪਏ। ਬਾਕੀ ਮੌਕੇ 'ਤੇ ਲੈਸ ਵੀ ਹੋਜੂਗਾ। ਅਤੇ ਨੰਬਰ ਮਾਲਕ ਵੀਰਾਂ ਦਾ ਸਕਰੀਨ 'ਤੇ ਸ਼ੋ ਰਿਹਾ, ਇਹ ਨੰਬਰ ਵੀਰਾਂ ਦਾ ਕੰਟੈਕਟ ਨੰਬਰ ਹੈ। ਜੇ ਕੋਈ ਵੀ ਮੇਰਾ ਵੀਰ ਇਹ ਟਰੈਕਟਰ ਉਹਨਾਂ ਤੋਂ ਖਰੀਦਣਾ ਚਾਹੁੰਦਾ ਹੈ ਤਾਂ ਉਹ ਮਾਲਕ ਵੀਰਾਂ ਨਾਲ ਫੋਨ 'ਤੇ ਗੱਲਬਾਤ ਕਰਕੇ ਇਹ ਟਰੈਕਟਰ ਉਹਨਾਂ ਤੋਂ ਖਰੀਦ ਸਕਦਾ ਹੈ। ਥੈਂਕ ਯੂ। ਸਾਰੇ ਵੀਰਾਂ ਨੂੰ ਇੱਕ ਹੋਰ ਰਿਕੁਐਸਟ ਹੈ, ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਅਤੇ ਕਿ ਜੇ ਵੀਡੀਓ ਦੇ ਵਿੱਚ ਤੁਹਾਨੂੰ ਕੋਈ ਕਮੀ ਪੇਸ਼ੀ ਲੱਗਦੀ ਹੈ ਸਾਨੂੰ ਕਮੈਂਟ ਕਰਕੇ ਉਹ ਜ਼ਰੂਰ ਦੱਸਿਆ ਕਰੋ ਤਾਂ ਕਿ ਆਪਾਂ ਅਗਲੀ ਵੀਡੀਓ ਦੇ ਵਿੱਚ ਸੁਧਾਰ ਕਰ ਸਕੀਏ ਅਤੇ ਤੁਹਾਡੇ ਲਈ ਇੱਕ ਵਧੀਆ ਵੀਡੀਓ ਲੈ ਕੇ ਆ ਸਕੀਏ। ਅਤੇ ਕਿ ਜਿੰਨੇ ਵੀ ਵੀਰ ਐਡ ਕਰਵਾਉਣ ਲਈ ਕਿਸੇ ਵੀ ਮਸ਼ੀਨਰੀ ਦੀਆਂ ਫੋਟੋਆਂ ਸੈਂਡ ਕਰਦੇ ਹੈ ਉਹ ਉਸ ਮਸ਼ੀਨਰੀ ਦਾ ਰੇਟ, ਏਰੀਆ, ਮਾਡਲ ਅਤੇ ਟਾਇਰ ਕਿੰਨੇ ਪੈਸੇ ਹੁੰਦੇ ਹੈ ਇਹ ਸਾਰੀ ਜਾਣਕਾਰੀ ਜ਼ਰੂਰ ਦੱਸਦਿਆ ਕਰਨ। ਜਦੋਂ ਸਾਡੇ ਕੋਲ ਸਾਰੀ ਜਾਣਕਾਰੀ ਨਹੀਂ ਹੁੰਦੀ ਤਾਂ ਐਡ ਲਾਉਣ ਦੇ ਵਿੱਚ ਬਹੁਤ ਹੀ ਜ਼ਿਆਦਾ ਦਿੱਕਤ ਆਉਂਦੀ ਹੈ।
ਜਿਸ ਕਰਕੇ ਤੁਹਾਡੀ ਐਡ ਲੇਟ ਵੀ ਹੋ ਜਾਂਦੀ ਹੈ। ਇਸ ਕਰਕੇ ਆਪਾਂ ਨੂੰ ਸਾਰੀ ਜਾਣਕਾਰੀ ਸੈਂਡ ਕਰਿਆ ਕਰੋ ਤਾਂ ਕਿ ਆਪਾਂ ਤੁਹਾਡੀ ਐਡ ਜਲਦ ਤੋਂ ਜਲਦ ਲਾ ਸਕੀਏ ਅਤੇ ਤੁਹਾਡੀ ਮਸ਼ੀਨਰੀ ਜਲਦ ਤੋਂ ਜਲਦ ਸੇਲ ਹੋ ਸਕੇ। ਅਤੇ ਇੱਕ ਜਿਨ੍ਹਾਂ ਵੀਰਾਂ ਨੇ ਆਪਣਾ ਚੈਨਲ ਜੱਟਾਂ ਦੇ ਟਰੈਕਟਰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਰੇ ਵੀਰ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਆਪਾਂ ਡੇਲੀ 6 ਮਸ਼ੀਨਰੀਆਂ ਦੀ ਇੱਕ ਵੀਡੀਓ ਲੈ ਕੇ ਆਉਂਦੇ ਹਾਂ ਜਿਸ ਨੂੰ ਤੁਸੀਂ ਹਰ ਰੋਜ਼ ਦੇਖ ਸਕੋ ਅਤੇ ਮਿਸ ਨਾ ਕਰ ਸਕੋ ਅਤੇ ਤੁਹਾਨੂੰ ਕੋਈ ਵੀ ਮਸ਼ੀਨਰੀ ਖਰੀਦਣ ਜਾਂ ਵੇਚਣ ਵਿੱਚ ਆਸਾਨੀ ਮਿਲ ਸਕੇ। ਅਤੇ ਇਸੇ ਤਰ੍ਹਾਂ ਜੁੜੇ ਰਹੋ ਆਪਣੇ ਚੈਨਲ ਜੱਟਾਂ ਦੇ ਟਰੈਕਟਰ ਦੇ ਨਾਲ। ਥੈਂਕ ਯੂ।